चार मजदूर एकता जिंदाबाद, चार मजदूर एकता जिंदाबाद। जेड़े गरीब वर्ग ने जा जेड़े मार्केट दे उते निर्भर ने उन्हां लोकां नूं किसानां दे नालों वध नुकसान आ। और ये मेरा वीर है, देखो जिसकी लत मतलब एक नहीं है, तखत श्री गुरु गोबिंद सिंह जी महाराज के राह से चलते हुए से जो भी संघर्ष करना है शांत में ही संघर्ष करना है। आप दिल किसी का तो जित सकते हैं जो आप अपने में सहनशीलता आऊगी सोच के आए कानून वापस करा के ही जावांगे। करो जा मरो वाली स्थिति आ। सब तो पहला तो साडे गुरु दी सिख्या सानू जी किसी ते धावा नहीं करना। जे सानू कोई तंग करे तो साडे गुरु दा ये भी हुक्म आ वी जन्म सहना भी पाप आ ते करना भी पाप आ। देश विदेश बैठे सारे वीरां भैणां बच्चियां बजुर्गां नूं मेरे वल्लों यानी सोम सहोता वल्लों प्यार भरी सति श्री अकाल। दोस्तों एवन पंजाबी चैनल दी टीम अज सिंघू बॉर्डर ते पहुँच गई है और मैं दसना चाहुंदा कि देखो मेरे पंजाब दे वीर ने जिहड़े कि केंद्र सरकार दे उपर दबाव बनाउण दी कोशिश कर रहे हैं कि आखिर जिहड़े काले कानून है मोदी सरकार ने पास किए उन्होंने वापस क्यों नहीं लै रहा। सवाल इतने है कि आखिर मोदी के उपर किसका दबाव है। तुम देखिए मेरे वीर है जेडे कि दिनों तो इतने आए हुए हैं और ये मेरा वीर है, देखो जिसकी लत मतलब एक नहीं है लेकिन डुप्लीकेट लत लगा के मोदी सरकार के उपर प्रैशर पाने की कोशिश असी कर रहे हैं। ये मेरे वीर कर रहे हैं कि जेडे काले कानून है उन्होंने जल्दी तो जल्दी वापस लिया जाए। मैं वीरों को बेनती करता कि इतने बिल्कुल मेरे पिछे आ जाओ। वीर जी कि जिला है तो कि पिंड है थोड़ा? साडा जी पिंड है मोमनाबाद, जिला है संगरूर जी। जी हाँ जी। किन्ने दिनों तो तुसी इत्थे धरने ते आए? तकरीबन जी सानू अज हफ्ता हो गया आयां नूं, यानी साडा चौथा राउंड चल रहा जी। जी ते असीं चौथे राउंड दे विच असीं दोबारे आ गए जानी थी। दोबारा आ गए? हाँ जी आ गए। हाँ चौथे चौथी ट्राली है साडी, अपने 25 तरीक तो लैके उदो तो साडा लगातार संघर्ष चल रहा जी। लेकिन शांतमई तरीके नाल पूरी दुनिया कहती है कि धरने बड़े देखे ने, जो पंजाबियों ने धरने की शुरुआत की है शांतमई तरीके नाल, फिर मोदी सरकार मनन की कोशिश क्यों नहीं कर रहे? जो साडे गुरु साहब तखत श्री गुरु गोबिंद सिंह जी महाराज के राह से चलते हुए से उन्होंने कहा है राह से चलते हैं कि पहला जो भी संघर्ष करना है शांत में ही संघर्ष करना है। बहुत अच्छा। आप दिल किसी का तो जित सकते हैं जे आपने में सहनशीलता आऊगी। बिल्कुल बिल्कुल, मेरे वीर ने बहुत वड्डी गल की है कि दूजिया का दिल जितण वास्ते सानू सहनशीलता तो और शांतमई तरीके दे नाल जिहड़ा उहदे नाल वर्ताव करना चाहिए। मेरे वीर होर भी बहुत सारे नौजवान पीढ़ी वर्ग जिहड़ा है बीबियां ने भैणां ने बच्चे ने बजुर्ग ने जवान ने हर मतलब उम्र का जिहड़ा मतलब केंद्र सरकार के खिलाफ शांतमई तरीके नाल बैठा की कहना चाहते हो तुसीं? असीं जी धरना पते करके जाना। हाँ जी, अब तो चौथा राउंड चल पे ही साडा, ये दोबारा असीं अजे होर भी राउंड लावांगे। बिल्कुल, तुसीं की कहना चाहुंदे हो? असीं भी धरना खत्म करके बिल्कुल खत्म करके फिर जाना जी। असीं जित के जाना है। 4 महीने लगे, 2 लगे, 6 लगे, 8 महीने लगे, असीं बिल्ले बैठे हां। देखो सारा राशन सब पानी है, सब कुछ है साडे कोल। किन्ने आपां ते पंजाब दे विच गल्लां इह कह रहे आ कि हुण पंजाब दे नाल आले दुआले दे स्टेट जिहड़े आ उह भी साथ दे रहे। हां जी, राजस्थान हरियाणा सारे वीर अपने नाल सब आ रहे खुल्ले। भारत साडे नाल जी अमदाद दे रहा, सानू कोई खाने पीने की दिक्कत नहीं है जी। सानू किसी चीज की दिक्कत नहीं। अच्छा मीह पानी भी पिछले दिन मीह भी पिया, फिर तुसी की कीता वीर जी? नहीं आपां ते अजे आए ही आ, थोड़े दिन होए अपने बंदे पहला भी बैठे आ, कोई चक्कर नहीं गा। मीह पैण दिया, सारे डटे हुए ने, कोई चक्कर नहीं गा इस गल दा। और कहिंदे कि 6-6 महीने का जिहड़ा राशन है वह सारे मेरे वीर लैके आए हुए ने। भाई जी बहुत ज्यादा लोग संजोग दे रहे ने, जिथे लंगरां नूं लोड़ है उत्थे सब्जी पानी फ्री छड के जांदे ने, फल फ्रूट छड के जांदे ने, जो चाहे सब कुछ मिल गया वा।
बिल्कुल जी बिल्कुल, मेरे वीर एक खालसा जी जुड़े ने। मैं दसना चाहना दोस्तों कि पंजाबी जिथे भी जाते हैं वो अपने बुलंदी का अपनी कामयाबी का झंडा गड के आते हैं। और मैं तो अकाल पुरख के चरणों से यही दुआ करना कि सच्चे पातशाह ये जिहड़ा बीड़ा पंजाबी वीर भैन बच्चों बजुर्गों ने चक्या है ये तेरी कृपा के नाल ही बेड़ा पार होना। अदरवाइज ये जिहड़े बंदे ने केंद्र सरकार दे विच बैठे इन्हां दी सोच तुसीं खूब भी वेख सकते हो। मेरे वीर खड़े ने, खालसा जी कित्थों आए हो, की नाम है, केड़ा जिला है? अच्छा जी, साडा जिला तरन तारन है। अच्छा जी, अहीं वड्डे पुछ रहा जी, हुण जी उत्थों आए जी। जी किन्ने दिन होए आया नूं तुहानूं? सानूं हो गए जी 5 दिन हो गए आया नूं जी। हां जी, की लग रिहा तुहानूं कि केंद्र सरकार दे मतलब अजे किन्ने क दिन लगणगे इस फैसले नूं वापस लैण? ओ जी जिन्ने मर्जी लाई जावे जावांगे, जित गए जी, जित के जावांगे, जावांगे जित के जिन्ने मर्जी दिन लै लवे। लेकिन मोदी सरकार दे उपर किन्ना लोकां दा प्रेशर है खालसा जी? प्रेशर किसानां दा प्रेशर है जी, उधरों ओ अडानी बानी लाई जांदे, इधरों किसान ठोकी जांदे। लेकिन पंजाब दे विच अडानी अबानी तां तकरीबन खत्म हो रहे ने। खत्म करी दा जी, नहीं होया ओही गल जी, ओही गल, भाई नूं भाई मार दिंदे कंच थां पिछे। अडानी अडानी डानी होणे ਤੇ ਮਰ ਜਾਣਗੇ ਜੀ। ਇਹ ਦੇਸ਼ ਦੇ ਗਦਾਰ ਲੋਕ ਨੇ ਇਹ। ਜੀ ਜੀ ਜੀ, ਆਹ ਪੰਜਾਬ ਚ ਰਹਿ ਰਹੇ ਜੇ ਅਸੀਂ ਨਹੀਂ ਬਣ ਰਹੇਗੇ, ਅਸੀਂ ਗੋਲੀ ਮਾਰ ਦਿੰਦੇ ਆ ਜੇ ਭਾਈ ਵੱਟ ਵੱਢ ਲੈ। ਬਿਲਕੁਲ ਬਿਲ, ਗੁੱਸਾ ਜਿਹੜਾ ਹੈ ਉਹ ਹੈ ਤਾਂ ਜ਼ਰੂਰ ਹੈ, ਪਰ ਸ਼ਾਂਤਮਈ ਤਰੀਕੇ ਦੇ ਨਾਲ। ਖਾਲਸਾ ਜੀ ਕੀ ਕਹਿਣਾ ਚਾਹੁੰਦੇ? ਮੈਂ ਸੁਣਿਆ ਅਸੀਂ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਹੈ, ਜੇ ਸਾਨੂੰ ਲੜਨਾ ਵੀ ਪੈ ਜਾਵੇ ਨਾ ਤਾਂ ਵੀ ਹਥਿਆਰ ਸਾਡੇ ਕੋਲ ਨੇ। ਲੇਕਿਨ ਪਹਿਲਾਂ ਆਪਾਂ ਨੂੰ ਸ਼ਾਂਤੀ ਦੇ ਨਾਲ ਹੀ ਗੱਲ, ਸ਼ਾਂਤੀ ਫਿਰ ਧੱਕਾ ਵੀ ਵਰਤਾਂਗੇ, 6 ਮਹੀਨੇ ਲੱਗ ਵੀ ਜਾਣ ਤਾਂ ਵੀ ਕੋਈ ਪਰਵਾਹ ਨਹੀਂ। ਸਾਡੇ ਤੇ ਗੁਰੂ ਗੋਬਿੰਦ ਸਿੰਘ ਜੀਆਂ ਨੇ 40 ਜੰਗਾਂ ਲੜੀਆਂ ਨੇ, ਅਸੀਂ ਪੂਰੇ ਜ਼ੋਰ ਜ਼ੋਰ ਛੋਰ ਨਾਲ ਲੜੀਆਂ ਨੇ, ਹੁਣ ਵੀ ਲੜਨੀ, ਪਹਿਲਾਂ ਛਾੜ ਰਹੀ ਆ, ਪਹਿਲਾਂ ਮੌਜਣਾ ਬੈਠਿਆ ਕੋਈ। ਖਾਲਸਾ ਜੀ ਇੱਕ ਗੱਲ ਜ਼ਰੂਰ ਦੱਸੋ ਕਿ ਪਿਛਲੇ ਦਿਨੀ ਮੋਦੀ ਸਰਕਾਰ ਨੇ ਮੀਟਿੰਗਾਂ ਵੀ ਕੀਤੀਆਂ, ਮੀਟਿੰਗਾਂ ਦੇ ਵਿੱਚ ਇਹ ਕਿਹਾ ਗਿਆ ਕਿ 99% ਜਿਹੜੀ ਸੋਧ ਹੈ ਉਹ ਮੈਂ ਕਰ ਦੂੰਗਾ, ਲੇਕਿਨ ਕਿਸਾਨ ਅੜੇ ਸੋਧ ਸੂਦ ਦੀ ਲੋੜ ਨਹੀਂ ਹੈ, ਕੋਈ ਸੋਧ ਦੀ ਲੋੜ ਨਹੀਂ, ਮੈਂ ਕਰਾਉਣੀ ਹੈ, ਕੋਈ ਸੋਧ ਨਹੀਂ ਕਰਾਉਣੀ। जवान वीर मेरे जुड़े ने, खालसा जी कित्थों आए हो, किन्ने दिन होया आया नूं? मेरा पिंड गिल्ला जी, जिला साडा लुधियाणा, सानू आया नूं इत्थे हफ्ता हो चुकिया, ते मेन गल आ वी साडे सारा तबका पहुंचा आ, जो भी तुसीं समझदे हो, इक बजुर्ग भी आ, यूथ भी आ, ये चीज सारा अवेयर हो चुकी आ। ते ए सेंटर लई इक कहिंदे उहनां दे गले दे फांसी दा फंदा बन चुकिया वा, उहनां नूं इह कानून हर हालत च वापस लैणे ही पैणे आ। असीं सोच के आए आ वी इह कानून वापस करा के ही जावांगे, इह साडे लई करो जां मरो वाली स्थिति आ। ਇਹ ਸਾਡੇ ਲਈ ਬਹੁਤ ਵਧੀਆ ਇੱਕ ਸੁਨੇਹਾ ਪਹੁੰਚ ਰਿਹਾ ਸਾਡੇ ਨਾਲ, ਸਾਡਾ ਹਰਿਆਣਾ ਦਾ ਭਾਈਚਾਰਾ ਜੁੜ ਗਿਆ, ਜੋ ਇਹ ਸਿਆਸਤਦਾਨ ਕਰਕੇ ਸਾਡੇ 'ਚ ਫੁੱਟ ਪਾ ਕੇ ਹੱਦ ਤੱਕ ਸਿਆਸਤ ਕਰਦੇ ਰਹੇ ਆ, ਉਹ ਚੀਜ਼ ਤੋਂ ਨੌਜਵਾਨ ਬਜ਼ੁਰਗ ਸਾਰਾ ਜਾਗਰੂਕ ਹੋ ਚੁੱਕਿਆ, ਅਤੇ ਸਾਡੇ ਨਾਲ ਬਜ਼ੁਰਗ ਵੀ ਨੇ, ਇਹਨਾਂ ਨਾਲ ਸਾਡੇ ਨਾਲ ਇਹਨਾਂ ਦਾ ਐਕਸਪੀਰੀਅੰਸ ਆ, ਅਸੀਂ ਇਹਨਾਂ ਦੇ ਐਕਸਪੀਰੀਅੰਸ ਦੇ ਨਾਲ ਚੱਲ ਰਹੇ ਹਾਂ, ਸਾਡੇ ਜੋਸ਼ ਦੇ ਨਾਲ ਅਸੀਂ ਹੋਸ਼ ਨਾਲ ਵੀ ਕੰਮ ਲੈ ਰਹੇ ਹਾਂ। ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਕੀਤੀ ਮੇਰੇ ਵੀਰ ਨੇ ਕਿ ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲੈਣ ਵਾਲੀ ਜਿੰਨੇ ਵੀ ਧਰਨੇ ਪ੍ਰਦਰਸ਼ਨ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਜੋਸ਼ ਅਤੇ ਹੋਸ਼ ਦੋਨਾਂ ਤੋਂ ਆਪਾਂ ਕੰਮ ਲੈਂਦੇ ਹਾਂ ਤਦ ਹੀ ਗੱਲ ਬਣਦੀ ਹੈ। ਅਤੇ ਔਰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਈਵਨ ਪੰਜਾਬੀ ਚੈਨਲ ਅੱਜ ਸਿੰਘੂ ਬਾਰਡਰ ਦੀਆਂ ਉਹ ਤਸਵੀਰਾਂ ਜਿਹੜੀਆਂ ਬੋਲਦੀਆਂ ਤਸਵੀਰਾਂ ਨੇ ਉਹਨਾਂ ਦੇ ਨਾਲ ਰੂਬਰੂ ਆ, ਔਰ ਪੂਰੀ ਦੁਨੀਆ ਇਹਨਾਂ ਤਸਵੀਰਾਂ ਨੂੰ ਲਾਈਵ ਵੇਖ ਰਹੀ ਹੈ। ਖਾਲਸਾ ਜੀ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਤੇ ਕੀ ਨਾਮ ਹੈ? ਅਸੀਂ ਲੁਧਿਆਣੇ ਜ਼ਿਲ੍ਹੇ ਦਾ ਵੀਰ ਸਿੰਘ ਨਾਮ ਮੇਰਾ ਜੀ। ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਉਮਰ ਤਾਂ ਉਮਰ ਤੁਹਾਡੀ ਗੁਜ਼ਰ ਗਈ ਇਹਨਾਂ ਲੋਕਾਂ 'ਚ, ਜਿਹੜੇ ਤੁਹਾਡੇ ਬਿਨਾਂ ਵਾਲੇ ਗੱਲ ਕਰੀ ਸੀ ਨਾ ਉਹਦੇ ਬਾਰੇ ਥੋੜ੍ਹੇ ਕਰਨਾ ਚਾਹੁੰਦੇ ਹਾਂ। ਹਾਂ ਬਿਲਕੁਲ ਕਰੋ ਜੀ। ਜਿਹੜੇ ਸੋਧ ਦੀ ਤੁਸੀਂ 99% ਗੱਲ ਕਰਦੇ ਹੋ, ਉਹ ਸੋਧ ਨਾਲ ਬਿੱਲ ਨਹੀਂ ਖਤਮ ਹੁੰਦਾ। ਬਿਲਕੁਲ ਬਿਲਕੁਲ, ਉਹ ਅੱਜ ਸੋਧ ਅਸੀਂ ਕਰਾ ਕੇ ਤੁਰ ਗਏ ਤਾਂ ਕੱਲ੍ਹ ਉਹਨਾਂ ਨੇ 2-6 ਮਹੀਨੇ ਫੀਸ ਉਧਾਰ ਕੇ ਬਿੱਲ ਹੋਈ, 6 ਦਿਨ ਦੇ ਕੋਈ ਕੁਛ ਪਾਤਲਾਂ ਵਿੱਚ ਇਹ ਕਰੇ ਬਿੱਲ ਨੂੰ ਖਤਮ ਕਰੋ, ਜੇ ਬਿੱਲ ਦੁਬਾਰਾ ਲਾਗੂ ਕਰੋ ਘੱਟੋ ਘੱਟ ਪਾਰਲੀਮੈਂਟ ਪਾਸ ਤਾਂ ਕਰਾਉਣੇ ਬਣ ਗਏ ਜੀ, ਇਹ ਸੋਧਾ ਪਾਰਲੀਮੈਂਟ ਕਲਾਸ ਨਹੀਂ ਕਰਾਉਣੇ ਪੈਂਦੇ ਜਦੋਂ ਫੇਰ ਪਾ ਦੇਣਗੇ ਸੋਧਾ, ਇੱਥੇ ਸਿਰਫ ਸਿਰਫ ਇਹ ਤਾਂ ਇੱਕ ਕੱਠ ਨੂੰ ਠਾਲਣ ਖਾਤਰ ਨੇ, ਲੋਕ ਕਿਹੜਾ ਕਬਰ ਚੱਲਿਆ ਵੇ, ਕੋਈ ਸੋਧਾ ਪਾ ਕੇ ਫੇਰ ਪਾ ਦਾਂਗੇ ਵਿੱਚ। ਅੱਛਾ ਖਾਲਸਾ ਜੀ ਕਿੰਨੇ ਦਿਨ ਹੋਏ ਆਇਆ ਨੂੰ ਤੁਹਾਨੂੰ? ਸਾਡੇ ਪਿੰਡੋਂ ਵੱਲੋਂ ਤਾਂ ਆਓਗੇ ਘੱਟੋ ਘੱਟ 10 ਦਿਨ ਆਏ ਨੂੰ। ਅੱਛਾ ਜੀ, ਸਾਨੂੰ 5 ਦਿਨ ਅਸੀਂ ਬਦਲੀ ਜਾਂਦੇ ਹਾਂ, ਬੰਦੇ ਆ ਜਾਂਦੇ ਚੱਲ ਜਾਂਦੇ ਨੇ ਜੀ, ਜਿੱਥੇ ਟਰਮ ਬਾਈ ਟਰਮ ਬਣਾਈ ਹੈ ਤੇ ਹੁਣ। ਹਾਂਜੀ ਸਰ, ਬਾਬਾ ਮਹਾਰਾਜ ਸਿੰਘ ਜੀ ਰੱਬੋ, ਅਸੀਂ ਰੱਬੋ ਦੇ ਬਸ਼ਨੀਕ ਆ, ਜ਼ਿਲ੍ਹਾ ਲੁਧਿਆਣਾ, ਸੰਗਰੂਰ ਦੀ ਔਰ ਲੁਧਿਆਣਾ ਦੀ ਹੱਦ ਪੈਂਦੀ ਆ। ਅੱਗੇ ਵੀ ਸਾਡੇ ਪਿੰਡ 'ਚੋਂ ਜਦੋਂ ਬਾਬਾ ਮਹਾਰਾਜ ਸਿੰਘ ਜੀ ਨੇ ਅੰਗਰੇਜ਼ਾਂ ਵੇਲੇ ਸ਼ਹੀਦੀਆਂ ਦਿੱਤੀਆਂ ਸੀ
सरपंच कूके साडे पिंड दे शहीद होए जी मरेरकोटले दे विच। बहुत वड्डी गल दसी वीर ने, बहुत वड्डी गल दसी है। और वैसे भी दोस्तों मैं हमेशा अपने प्रोग्रामां दे विच न्यूज़ दे विच एक कहिंदा हुंदा कि पंजाबी जिहड़े ने ਉਹ ਤਾਂ ਉਮਰ ਜਿਹੜੇ ਨੇ ਉਹ ਜਿਉਂਦੇ ਰਹਿੰਦੇ ਨੇ, ਸ਼ਹੀਦ ਨੇ। ਔਰ ਇੱਥੇ ਵੀ ਜਿੰਨੇ ਮੇਰੇ ਵੀਰ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ, ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ, ਇਹ ਵੀਰ ਉਹਨਾਂ ਨੂੰ ਵੀ ਯਾਦ ਕਰਦੇ ਨੇ ਕਿ ਉਹਨਾਂ ਨੇ ਘਰੇ ਤੱਕ ਕੇ ਆਏ ਸੀਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਬਿੱਲ ਇਹਨਾਂ ਨੂੰ ਵਾਪਸ ਕਰਵਾ ਕੇ ਆਵਾਂਗੇ। ਲੇਕਿਨ ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਪਿਆਰ ਇਹਨਾਂ ਦੇ ਨਾਲ ਹੈ। ਕੁਛ ਇੱਕ ਵੀਰ ਇਸ ਧਰਨੇ ਦੇ ਦਿਨਾਂ ਦੇ ਵਿੱਚ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਵਸੇ ਨੇ। ਬੜਾ ਦੁੱਖ ਲੱਗਦਾ ਜਦੋਂ ਅਸੀਂ ਟੀਵੀ ਤੇ ਨਿਊਜ਼ ਵੀ ਲਾਉਂਦੇ ਆ, ਔਰ ਉਹਨਾਂ ਨੇ ਸੋਚਿਆ ਨਹੀਂ ਸੀ ਕਿ ਇਹ ਹਾਲ ਹੋਏਗਾ। ਲੇਕਿਨ ਕੀ ਕਹਿਣਾ ਚਾਹੁੰਦੇ ਉਹਨਾਂ ਦੇ ਪਰਿਵਾਰਾਂ ਨੂੰ, ਕੀ ਕਹਿਣਾ ਚਾਹੁੰਦੇ? ਅਸੀਂ ਜੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਪੂਰਾ ਸਮਰਥਨ ਦਿੰਦੇ ਆ। ਪਤਾ ਤਾਂ ਸਾਨੂੰ ਆਪਦਾ ਵੀ ਹੈ ਨੀਗਾ, ਇਹ ਨੀ ਪਤਾ ਵੀ ਆਉਣ ਵਾਲੀ ਰਾਤ ਸਾਡੀ ਨਿੰਘਣੀ ਆ ਜਾਂ ਨਹੀਂ ਨਿੰਘਣੀ। ਪਰ ਜਿਹੜੇ ਤਿੰਨ ਕਾਨੂੰਨ ਮੋਦੀ ਨੇ ਸਾਡੇ ਵਿਰੁੱਧ ਕੀਤੇ ਨੇ ਪਾਸ, ਪਰ ਅਸੀਂ ਉਹ ਫੇਲ ਕਰਾ ਕੇ ਜਾਵਾਂਗੇ ਕਿ ਸਾਨੂੰ ਕਿੰਨੀਆਂ ਹੀ ਸ਼ਹੀਦੀਆਂ ਪਾਈਆਂ ਉੱਥੇ। ਬਿਲਕੁਲ ਬਿਲਕੁਲ। ਔਰ ਦੋਸਤੋ ਕੱਲ੍ਹ ਈਵਨ ਪੰਜਾਬੀ ਚੈਨਲ 'ਤੇ ਮੈਂ ਇਹ ਨਿਊਜ਼ ਵੀ ਲਾਈ ਸੀ ਕਿ ਇੱਕ ਕੱਟੜ ਹਿੰਦੂ ਪਰਿਵਾਰ ਦਾ ਇੱਕ ਮਤਲਬ ਬਜ਼ੁਰਗ ਜਿਹੜਾ ਕਹਿੰਦਾ ਕਿ ਸਿੱਖਾਂ ਦੇ ਸਰਦਾਰਾਂ ਦੇ ਹਿੰਦੂਆਂ ਦੇ ਇਸ ਮੋਰਚੇ ਨੂੰ ਵੇਖ ਕੇ, ਜਿਹਦੇ ਵਿੱਚ ਕਿਸਾਨ ਵੀਰ ਨੇ, ਮਜ਼ਦੂਰ ਵੀਰ ਨੇ, ਕਹਿੰਦੇ ਇਹਨਾਂ ਦੇ ਇਕੱਠ ਨੂੰ ਵੇਖ ਕੇ, ਇਹਨਾਂ ਦੀ ਏਕਤਾ ਨੂੰ ਵੇਖ ਕੇ ਆਉਣ ਵਾਲੇ ਦਿਨਾਂ ਵਿੱਚ ਮੈਂ ਆਪਣੇ ਪੋਤੇ ਨੂੰ ਸਰਦਾਰ ਬਣਾਵਾਂਗਾ। ਇਹ ਦੇਖੋ ਮੇਰਾ ਵੀਰ, ਆਹ ਵੇਖੋ ਜਿਹੜਾ ਕਿ ਰਾਤ ਨੂੰ ਇੱਥੇ ਪਹਿਰਾ ਵੀ ਦਿੰਦੇ ਨੇ, ਆਪਣੇ ਆਪਣੇ ਏਰੀਏ ਦੀ ਰਾਖੀ ਵੀ ਕਰਦੇ ਨੇ। ਅਜੇ ਤੱਕ ਸਿਰ ਦੇ ਉੱਪਰ ਦਸਤਾਰ ਸਜਾਉਣ ਲਈ ਵਕਤ ਨਹੀਂ ਮਿਲਿਆ। ਸਰਦਾਰ ਜੀ ਕੀ ਕਹਿਣਾ ਚਾਹੁੰਦੇ ਹੋ? ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਸਾਰਿਆਂ ਤੋਂ ਪਹਿਲਾਂ ਤੁਹਾਡਾ ਚੈਨਲ ਦੇਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰੂ ਦੀ ਸਿੱਖਿਆ ਸਾਨੂੰ ਜੀ ਕਿਸੇ 'ਤੇ ਧਾਵਾ ਨਹੀਂ ਕਰਨਾ। ਜੇ ਸਾਨੂੰ ਕੋਈ ਤੰਗ ਕਰੇ ਤਾਂ ਸਾਡੇ ਗੁਰੂ ਦਾ ਇਹ ਵੀ ਹੁਕਮ ਆ ਵੀ ਜਨਮ ਸਹਿਣਾ ਵੀ ਪਾਪ ਆ ਅਤੇ ਕਰਨਾ ਵੀ ਪਾਪ ਆ। ਸਾਡੀ ਕੌਮ ਨਾ ਤਾਂ ਕਿਸੇ ਨੂੰ ਦੁੱਖ ਦੇ ਕੇ ਰਾਜ਼ੀ ਆ, ਨਾ ਦੁੱਖ ਸਹਿ ਕੇ ਰਾਜ਼ੀ ਆ। ਸਾਤਮਈ ਤਰੀਕੇ ਨਾਲ ਰਹਿੰਦੇ ਹਾਂ। ਹੁਣ ਤੱਕ ਜਿੰਨੇ ਅੰਦੋਲਨ ਚੱਲੇ ਨੇ ਸਾਰੇ ਭੁੱਖ ਮਾਰੋ ਅੰਦੋਲਨ ਚੱਲੇ ਨੇ। ਇੱਕ ਸਾਡਾ ਸਿੱਖਾਂ ਦਾ ਅੰਦੋਲਨ ਆ, ਕਿਸਾਨੀ ਅੰਦੋਲਨ ਆ, ਹਿੰਦੂ ਵੀਰਾਂ ਦਾ ਅੰਦੋਲਨ ਆ, ਇਹਦੇ ਵਿੱਚ ਮੁਸਲਮਾਨ ਵੀਰਾਂ ਦਾ ਵੀ ਅੰਦੋਲਨ ਆ, ਸਭ ਦਾ ਸਾਂਝਾ ਅੰਦੋਲਨ ਆ। ਇਹ ਅੰਦੋਲਨ ਢਿੱਡ ਭਰੋ ਅੰਦੋਲਨ ਆ, ਇਹ ਭੁੱਖ ਮਰਾ ਅੰਦੋਲਨ ਨਹੀਂ। ਦੇਖੋ ਕਿੰਨੇ ਲੋਕਾਂ ਨੂੰ ਸਾਡੇ ਨਾਲ ਧੱਕਾ ਜ਼ਰੂਰ ਹੋ ਰਿਹਾ, ਪਰ ਜਿੰਨੇ ਵੀਰ ਬੰਦ ਧਰਨੇ 'ਤੇ ਬੈਠੇ ਆ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦਾ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦਾ, ਕਿਸੇ 'ਤੇ ਵਿਘਨ ਨਹੀਂ ਪਾਉਂਦਾ, ਆਪਣੇ ਸਾਥਮਈ ਤਰੀਕੇ ਨਾਲ ਬੈਠਿਆ। ਇਹ ਗੱਲ ਦਾ ਮੋਦੀ ਨੂੰ ਹੰਕਾਰ ਛੱਡ ਕੇ ਸਭ ਦੀ ਆਵਾਜ਼ ਸੁਣਨੀ ਚਾਹੀਦੀ ਆ। ਪੂਰੇ ਦੇਸ਼ ਦੀ ਆਵਾਜ਼ ਆ, ਭਾਰਤ ਦੀ ਆਵਾਜ਼ ਆ, ਇੰਡੀਆ ਦੀ ਆਵਾਜ਼ ਆ, ਇਕੱਲੀ ਸਿੱਖ ਕੌਮ ਦੀ ਆਵਾਜ਼ ਨਹੀਂ, ਇਕੱਲੀ ਕਿਸਾਨਾਂ ਦੀ ਆਵਾਜ਼ ਨਹੀਂ, ਹਰੇਕ ਵਰਗ ਦੀ ਆਵਾਜ਼ ਆ। ਜਿਹੜੇ ਵੀਰ ਅੰਦੋਲਨ 'ਚ ਨਹੀਂ ਵੀ ਆਉਂਦੇ, ਸਾਡਾ ਉਹਨਾਂ ਨੂੰ ਸੁਨੇਹਾ ਵੀ ਇਹ ਅੰਦੋਲਨ ਦੇ ਨਾਲ ਇੱਕ ਗੱਲ ਸੋਚਿਓ ਵੀ ਕਿਸਾਨਾਂ ਨੂੰ ਨੁਕਸਾਨ ਘੱਟ ਹੈ, ਜਿਹੜੇ ਗਰੀਬ ਵਰਗ ਨੇ ਜਾਂ ਜਿਹੜੇ ਮਾਰਕੀਟ ਦੇ ਉੱਤੇ ਨਿਰਭਰ ਨੇ, ਉਹਨਾਂ ਲੋਕਾਂ ਨੂੰ ਕਿਸਾਨਾਂ ਦੇ ਨਾਲੋਂ ਵੱਧ ਨੁਕਸਾਨ ਆ। ਕਿਉਂਕਿ ਕਿਸਾਨ ਤਾਂ ਵਧਾ ਗਾ ਕੇ ਵੀ ਢਿੱਡ ਭਰ ਲੂ, ਉਹਨੂੰ ਬਾਜ਼ਾਰ ਤੋਂ ਨਹੀਂ ਖਰੀਦੂ, ਪਰ ਜਿਨ੍ਹਾਂ ਨੇ ਬਾਜ਼ਾਰੀ ਚੀਜ਼ਾਂ ਲੈ ਕੇ ਖਾਣੀਆਂ ਨੇ, ਸਭ ਤੋਂ ਵੱਧ ਨੁਕਸਾਨ ਉਹਨਾਂ ਨੂੰ ਆ। ਬਿਲਕੁਲ। ਹੁਣ ਤੁਸੀਂ ਮਾਰਕੀਟ ਦੇ ਵਿੱਚ ਦੇਖੋ ਵੀ ਕਿਸਾਨ ਦੇ ਕੋਲੋਂ 5 ਰੁਪਏ ਆਲੂ ਲੈ ਕੇ ਉਹੀ ਇੱਕ ਚਿਪਸ ਦਾ ਪੈਕਟ ਬਣ ਕੇ 20-20 ਰੁਪਏ ਵਿਕ ਰਿਹਾ, ਛੋਟੇ ਛੋਟੇ, ਠੀਕ ਹੈ ਜੀ। ਬਾਜ਼ਾਰ ਦੇ ਵਿੱਚ ਉਹੀ ਤੁਸੀਂ ਫਰਾਈ 'ਚ ਲੈ ਲਓ, ਉਹ ਤੁਹਾਨੂੰ ਮੈਕਡੋਨਲ ਵਾਲੇ 100-100 ਰੁਪਏ ਦਾ ਇੱਕ ਪੈਕਟ ਦਿੰਦੇ ਆ, 2 ਆਲੂ ਨਹੀਂ ਹੁੰਦੇ ਉਹਦੇ ਵਿੱਚ। ਬਿਲਕੁਲ, ਬਹੁਤ ਸਿਆਣੀਆਂ ਗੱਲਾਂ ਕੀਤੀਆਂ ਕਿ ਹਲ ਵੱਢ ਕੇ ਚਰੀ ਨੂੰ ਜਾਣਾ, ਜੱਟਾ ਤੇਰੀ ਜੂਨ ਬੁਰੀ। ਇਹ ਉਹ ਕਹਾਵਤ ਹੈ, ਮੇਰੇ ਵੀਰ ਨੇ ਉਸ ਕਹਾਵਤ ਨੂੰ ਸਿੱਧ ਕਰ ਦਿੱਤਾ ਕਿ ਸਾਰਾ ਸਾਰਾ ਦਿਨ ਅਸੀਂ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਮਿੱਟੀ ਨਾਲ ਮਿੱਟੀ ਹੁੰਦੇ ਆ, ਔਰ ਸਰੀਰ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਜ਼ਖਮ ਵੀ ਹੋ ਜਾਂਦੇ ਆ, ਮਲਮ ਲਾਉਣ ਲਈ ਸਾਡੇ ਕੋਲ ਟਾਈਮ ਨਹੀਂ ਹੁੰਦਾ, ਖੇਤਾਂ ਦੀ ਮਿੱਟੀ ਚੱਕੀ ਔਰ ਜ਼ਖਮਾਂ 'ਤੇ ਲਾ ਕੇ ਸਾਡੇ ਜ਼ਖਮ ਠੀਕ ਹੋ ਜਾਣਗੇ। ਲੇਕਿਨ ਮੋਦੀ ਸਰਕਾਰ ਦੇ ਕੰਨ 'ਤੇ ਜੂੰ ਤੱਕ ਨਹੀਂ ਸਰਕੀ, ਲੇਕਿਨ ਇਹਨਾਂ ਵੀਰਾਂ ਦੇ ਹੌਸਲੇ ਤੋਂ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸੁੱਤਾ ਹੋਇਆ ਮੋਦੀ ਮੰਜੇ 'ਤੇ ਉਸਨੂੰ ਨੀਂਦ ਨਹੀਂ ਆ ਰਹੀ, ਔਰ ਇਹ ਲੱਗ ਰਿਹਾ ਕਿ ਕਦੋਂ ਪੰਜਾਬੀ ਲੋਕ ਇਹ ਜਿਹੜਾ ਆਪਣੀਆਂ ਮੰਗਾਂ ਮਨਵਾ ਕੇ ਪੰਜਾਬ ਜਾਣਗੇ ਤਦ ਮੈਨੂੰ ਨੀਂਦ ਆਏਗੀ। ਲੇਕਿਨ ਮੋਦੀ ਸਰਕਾਰ ਹੁਣ ਕਦੋਂ ਕਾਨੂੰਨ ਵਾਪਸ ਲੈਂਦੀ ਹੈ, ਇਸ 'ਤੇ ਰਹੇਗੀ ਈਵਨ ਪੰਜਾਬੀ ਚੈਨਲ ਦੀ ਨਜ਼ਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਬੋਲੋ ਮੋਦੀ ਸਰਕਾਰ।
मुर्दाबाद, मोदी सरकार मुर्दाबाद। और दोस्तों एक गुस्सा है मुर्दाबाद, एक गुस्सा है मेरे वीरां दा, और एक गुस्सा रहना भी चाहिए क्योंकि अन्नदाता ने अज अन्नदाता ही मोदी दी गलत नीतियां करके सड़कों पर रुलिया होया। दोस्तों और मैनू याद आउंदियां गल्लां बातां कि मोदी नूं छोटे छोटे बच्चियां दीआं चीकां नहीं सुनाई दिंदियां, इन्हां वीरां दे जिहड़े नारे ओह नहीं सुनाई दिंदे। जे नरिंदर मोदी अंबानी दे पोते दी खुशी विच जा सकदा है ते नरिंदर मोदी इन्ने दिनों तो बैठे जिहड़े किसान ने धरनियां ते बैठे ने शांतमई तरीके दे नाल, इन्हां लई एक दिन भी एक पल इन्हां वास्ते नहीं कढ़िया। हुण तुसीं आप देख लो कि मोदी दे उपर किन्हां लोकां दा हथ है। कैमरामैन विष्णु दे नाल मैं सोम सहोता, एवन पंजाबी टीवी लई सिंगू बॉर्डर तो। जदों समस्या दा है हल फिर क्यों हो परेशान, जिवें मन चाया प्यार, पति पत्नी च अणबण, काले जादू दा खात्मा, वशीकरण, लाटरी नंबर पाओ, प्यार विच धोखा खाधे होए प्रेमी प्रेमिका एक बार जरूर मिलो, संपर्क करो विश्वनाथ तांत्रिक। तुसीं संपर्क कर सकते हो 90244 70842।